बिस्मिल्लाहिर्रहमानिर्रहीम। अस्सलाम वालेकुम वीवर्स, वेलकम टू किसान दोस्त। मौजूद वीवर्स आरफ डेयरी फार्म पर मौजूद हूँ, जो नहायत ही शरीफ और सच्चे इंसान है। 20 से 25 साल से डेयरी फार्मिंग का काम कर रहे हैं। आपके साथ इनका तजुर्बा शेयर करूँगा। आपसे करता हूँ रिक्वेस्ट, वीडियो को एंड तक ज़रूर देखिएगा, आपको सीखने को बहुत कुछ मिलेगा। तो चलें आरफ साहब से करते हैं गुफ्तगू। मेरी मनो भराओ, तो सब तो ज़्यादा नफ़ा लैन वास्ते खांगड़ियाँ मझां खरीदो, उन्होंने घर गब्बन कराओ, उन्होंने 6 महीने साल उन्होंने मार खाओ, तो फिर दूना मुनाफा लो। अस्सलामु अलैकुम। वालेकुम सलाम। सर की हाल है तुहाडा? खैर खरीयत है सर जी, तुसी सुनाओ? खैर है अल्हम्दुलिल्लाह खैर है। सर अपना की नाम जे? मेरा नाम मोहम्मद आरिफ। आर साहब पंजाबी विच गल करोगे या उर्दू विच गल कर लोगे? पंजाबी च गल करांगा। आर साहब रिक्वेस्ट करांगा थोड़ा जिहा तुसीं उच्चा बोलना है। हाँ। ए दसो कि डेयरी फार्मिंग किन्ने सालों तो करदे हो? असी तकरीबन तो 20-25 साल तो करने हैं। 20-25 सालों का तजर्बा किस तरह का रहा है? बहुत अच्छा रहा तजर्बा माशाअल्लाह। 20-25 सालों में कामयाबी रहे हो या कोई नाकामी भी वेखना पई है? नहीं, नाकामी बिल्कुल नहीं वेखनी पई। माशाअल्लाह। अल्लाह के फजलो करम नाल बहुत अच्छा रिजल्ट रहा। अच्छा, फिर भी की कहोगे कि डेयरी फार्मिंग एक मुश्किल काम है या आसान काम है? जिस बंदे ने अपने थ्रू जी काम करना है या नाल नौकरां दे हथ पल्ला वटाना है, ਉਹਦੇ वास्ते ते आसान है। ज़बरदस्त। जिस बंदे ने नौकरां ते सिर्फ काम छड़ देना है, ਉਹਦੇ वास्ते मुश्किल है। यानी कि ना उन्हें पानी डाना है ध्यान नाल, ते ना उन्हें ध्यान नाल वंडा पाना, ना पट्ठे पाने ने। यानी कि हड हराम बंदे दे करने वाला काम नहीं। फिर भी ओवरऑल दसो कि इस कारोबार दे विच किहड़े-किहड़े मसाइल का सामना करना पैंदा है? इस दे विच बारिश होवे जी, झड़ी होवे या कोई अग्गा पिछा होवे, मरग होवे, विआह शादी होवे जी, गमी खुशी होवे, ਉਹਦੇ ਵਿੱਚ ਗੈਰ ਹਾਜ਼ਰ नहीं होया ਜਾਂਦਾ। ऐसा स्कूल है जिथे छुट्टी नहीं मिलती? छुट्टी 12 महीने नहीं मिलती, 24 घंटे की है सर्विस है। अच्छा, डेयरी फार्म के काम दे विच क्या बंदा साफ सुथरे कपड़े पा के रह सकता है कि कपड़े भी गंदे करने पैंदे ने? जी, कपड़े साफ जे डेयरी फार्म रखिए, माल डंगर रखिए तो कपड़े साफ नहीं रहिंदे। नहीं रहिंदे। ठीक। अच्छा, ए दसो कि तुहाडे कोल इस टाइम टोटल किन्ने जानवर ने? साडे कोल इस टाइम टोटल कोई 16-17 जानवर ने। ते केड़ी-केड़ी नस्ल के जानवर जी? कोई देसी ने, कोई साहिवाल, कोई काड़ा, कोई इस तरह के मुख्तलिफ किस्म के जानवर ने। वेरी गुड। तुहाडे कोल वेखने पे गाइयां भी 3 ने जी। ये केड़ी नस्ल दियां जे? एक 2 साहिवाल दियां ने जी, एक क्रॉस है विलायती साहिवाल। ठीक है। ए तिन्ना गाइयां विचों बेहतरीन गाय किन्नू पाया है? ਜਿਹੜੀ क्रॉस है। ते मज्जां विचों बेहतरीन नस्ल किन्नू पाया है? मझां विचों बेहतरीन नस्ल ਜਿਹੜੀ है ना, वो साहिवाल है। साहिवाल जिन्हों तुसी कह रहे हो कि नीली दी मझ? हाँ जी। ठीक है। ਇਹ ਦੱਸੋ कि ਜਦੋਂ ਤੁਸੀਂ 20-25 ਸਾਲ ਪਹਿਲਾਂ ਫਾਰਮਿੰਗ ਦਾ ਆਗਾਜ਼ ਕੀਤਾ ਸੀ, ਕਿੰਨੀਆਂ ਮੱਝਾਂ ਤੋਂ ਕੀਤਾ ਸੀ? ਅਸਾਂ ਤਕਰੀਬਨ ਕੋਈ 8-7 ਮੱਝਾਂ ਤੋਂ ਕੀਤਾ ਸੀ ਆਗਾਜ਼। ਤੇ ਅੱਜ ਅਲਹਮਦੁਲਿਲਾ ਬਰਕਤ ਹੈ। हाँ जी। ਇਸ ਤੋਂ ਬਾਅਦ ਘਰ ਦੀ ਬਰੀਡ ਤਿਆਰ ਕਰਦੇ ਰਹੇ ਹੋ ਜਾਂ ਲੈ ਕੇ ਆਂਦੇ ਰਹੇ ਹੋ ਇਲਾਕੇ ਵਿੱਚੋਂ? ਨਹੀਂ, ਘਰ ਦੀ ਬਰੀਡ ਵੀ ਤਿਆਰ ਹੁੰਦੀ ਹੈ ਠੀਕ ਤੇ ਹੈ। ਜੇ ਬਰੀਡ ਮੁੱਕ ਜੇ, ਖਤਮ ਹੋ ਜੇ ਤੇ ਲੈ ਵੀ ਤੇ ਆਂਦੇ ਹੋ। ਲੈ ਵੀ ਦਵਾਈ ਮਿਲ ਲਈਦੀ ਹੈ। ਠੀਕ ਹੈ। ਇਹ ਦੱਸੋ ਕਿ ਤੁਹਾਡੇ ਡੇਅਰੀ ਫਾਰਮ ਤੇ ਕਿਸੇ ਮੱਝ ਨੇ ਵੱਧ ਤੋਂ ਵੱਧ ਅੱਜ ਤੱਕ ਕਿੰਨੇ ਲੀਟਰ ਦੁੱਧ ਦਿੱਤਾ ਹੈ? ਜ਼ਿਆਦਾ ਤੋਂ ਜ਼ਿਆਦਾ ਇੱਥੇ ਜਟਕਾ ਡੇਅਰੀ ਫਾਰਮ ਹੈ ਜੀ ਕੋਈ ਇਹ ਨਹੀਂ ਕਿ ਸ਼ਹਿਰੀ ਮਾਹੌਲ ਦਾ ਹੈ। ਜੀ, ਠੀਕ। ਇੱਥੇ ਜਟਕੇ ਮਾਹੌਲ ਵਿੱਚ 17-18 ਸੇਰ 20 ਸੇਰ, ਇਹ ਤੋਂ ਵੱਧ ਕਿਸੇ ਮੱਝ ਦੁੱਧ ਨਹੀਂ ਦਿੱਤਾ। ਚਲੋ 17-18 ਸੇਰ ਮਤਲਬ ਕਿਲੋ ਜਿਹਨੂੰ ਕਹਿੰਦੇ? ਕਿਲੋ। ਮਾਸ਼ਾਅੱਲਾ, ਬੜਾ ਦੁੱਧ ਹੈ। ਤੇ ਉਹ ਜਿਹੜਾ ਦੁੱਧ ਦਿੱਤਾ ਹੈ ਸਾਹੀਵਾਲ ਦੀ ਨਸਲ ਨੇ ਦਿੱਤਾ ਹੈ? ਉਹ ਸਾਹੀਵਾਲ ਨਸਲ ਨੇ ਦਿੱਤਾ ਇੱਥੇ। ਠੀਕ। ਇਸ ਟਾਈਮ ਤੁਹਾਡੇ ਕੋਲ ਕਿੰਨੀਆਂ ਮੱਝਾਂ ਦੁੱਧ ਦਿੰਦੀਆਂ ਪਈਆਂ ਨੇ? ਇਸ ਟਾਈਮ ਖਾਂਗੜੀਆਂ ਹੋਈਆਂ ਨੇ ਮੱਝਾਂ। ਅੱਛਾ, ਹਾਂਜੀ। ਠੀਕ। ਤੇ ਜਦੋਂ ਮੱਝਾਂ ਖਾਂਗੜੀਆਂ ਆਉਣ ਤੇ ਡੇਅਰੀ ਫਾਰਮ ਘਾਟੇ ਵਿੱਚ ਨਹੀਂ ਜਾਂਦਾ? ਜੀ, ਡੇਅਰੀ ਫਾਰਮ ਘਾਟੇ ਹੀ ਨਹੀਂ ਜਾਂਦਾ, ਉਹ ਅੱਗੋਂ ਸਾਰੀਆਂ ਸੂਣ ਵਾਲੀਆਂ ਨੇ। ਠੀਕ। ਉਹ ਇਨਸ਼ਾਅੱਲਾ 5-4 ਮਹੀਨੇ ਸਾਂਭਾਂਗੇ, ਨਾਲੇ ਦੁੱਧ ਪੀਵਾਂਗੇ ਵੈਰੀ ਗੁੱਡ। ਤੇ ਅੱਗੋਂ ਫਿਰ ਉਹ ਦੁਨੀਆ ਦੀਆਂ ਹੋ ਜਾਣਗੀਆਂ। ਅੱਛਾ, ਡੇਅਰੀ ਫਾਰਮ ਵਿੱਚ ਇੱਕ ਵਾਰੀ ਸਵੇਰੇ ਪੈਸੇ ਲੱਭਦੇ ਨੇ, ਇੱਕ ਵਾਰੀ ਸ਼ਾਮੀ ਪੈਸੇ ਲੱਭਦੇ ਨੇ, ਲੇਕਿਨ ਮੱਝਾਂ ਜੋ ਖਾਂਗੜੀਆਂ ਤੇ ਫਿਰ ਲੱਭਦੇ ਹੀ ਨਹੀਂ। ਜੇ ਜਦੋਂ ਖਾਂਗੜੀਆਂ ਹੋ ਜਾਣ ਨਾ ਜੀ 15-16 ਜੂ ਨੇ ਜੀ, ਤਾਂ ਉਹ ਆਪਣਾ ਖਰਚਾ ਵੀ ਪਈਆਂ ਤੋੜਦੀਆਂ ਤੇ ਘਰ ਦਾ ਖਰਚਾ ਵੀ ਪਈਆਂ ਤੋੜਦੀਆਂ, ਯਾਨੀ ਕਿ ਥੋੜਾ ਬਹੁਤਾ ਦੁੱਧ ਦਿੰਦੀਆਂ ਰਹਿੰਦੀਆਂ ਨੇ। ਦਿੰਦੀਆਂ ਰਹਿੰਦੀਆਂ। ਅੱਛਾ, ਕਿਸੇ ਗਾਈ ਨੇ ਜਿਹੜੀ ਕ੍ਰਾਸ ਹੀ ਦੱਸਦੇ ਵੀ ਉਹ ਵੱਧ ਤੋਂ ਵੱਧ ਤੁਹਾਡੇ ਫਾਰਮ ਤੇ ਕਿੰਨੇ ਲੀਟਰ ਦੁੱਧ ਦਿੱਤਾ ਹੈ? ਉਹ ਜਿਹੜੀ ਕ੍ਰਾਸ ਹੈ ਨਾ ਕਾਂ ਜੀ, ਉਹਨੇ ਵੱਧ ਤੋਂ ਵੱਧ 25 ਕਿਲੋ ਦੁੱਧ ਦਿੱਤਾ ਸਾਡੇ ਕੋਲ। ਮਾਸ਼ਾਅੱਲਾ। अच्छा, ਇਹ ਜਿਹੜਾ ਸ਼ੈੱਡ ਬਣਾਇਆ ਜੇ ਇਹ ਕਿੰਨੇ ਸਾਲ ਪਹਿਲਾਂ ਬਣਾਇਆ ਜੇ? ਇਹ ਤਕਰੀਬਨ ਕੋ 8 ਸਾਲ ਹੋ ਚੱਲੇ ਨੇ ਬਣਾਇਆ। ਇਹਦੀ ਲੰਬਾਈ ਚੌੜਾਈ ਬਤਾ ਸਕਦੇ ਹੋ? ਇਹਦੀ ਲੰਬਾਈ ਜਿਹੜੀ ਹੈ ਨਾ ਜੀ, ਉਹ ਹੈ ਕੋਈ 30 ਫੁੱਟ। ਅੱਛਾ। ਤੇ ਚੜਾਈ ਹੈ 28-29 ਫੁੱਟ। ਤੇ
ਖੁਰਲੀ ਵੀ ਇੰਨੀ ਹੈ, ਖੁਰਲੀ ਦੀ ਲੰਬਾਈ ਵੀ ਇੰਨੀ ਹੈ, ਸ਼ੈੱਡ ਦੇ ਨਾਲ ਹੀ ਹੈ। ਇੰਨੀ ਹੈ ਸ਼ੈੱਡ ਦੇ ਨਾਲ ਹੀ। ਕਿੰਨੇ ਪੈਸੇ ਲਾ ਬੈਠੇ ਸੋ? ਇਹਦੇ ਤੇ ਤਕਰੀਬਨ ਕੋਈ 3 ਲੱਖ ਰੁਪਇਆ ਲੱਗ ਗਿਆ ਸੀ। 3 ਲੱਖ ਲਾ ਬੈਠੇ ਹੋ। ਇਹਦੀ ਉਚਾਈ ਛੱਤ ਕਿੰਨੀ ਹਾਈਟ ਤੇ ਹੈ ਭਲਾ? ਇਹਦੀ ਛੱਤ 11 ਫੁੱਟ ਤੇ ਵੇ। ਅੱਛਾ, ਗਰਮੀਆਂ ਵਾਸਤੇ ਬਿਹਤਰੀਨ ਜਗ੍ਹਾ, ਸਰਦੀਆਂ ਵਿੱਚ ਇਹਨਾਂ ਨੂੰ ਕਿੰਜ ਬਚਾਉਂਦੇ ਹੋ? ਸਰਦੀਆਂ 'ਚ ਚਾਰ ਦੁਆਰੀ ਕੋਈ ਨਹੀਂ। ਠੀਕ ਹੈ। ਇਹ ਹਾਂ ਤਰਪਾਲਾਂ ਆਉਂਦੀਆਂ ਨੇ, ਤਰਪਾਲਾਂ ਉੱਤੇ ਲਾਈਆਂ ਜੇ ਨਾਲ? ਜੀ ਤਰਪਾਲਾਂ ਉੱਤੇ ਲਾਈਆਂ ਨੇ, ਇਸ ਵਕਤ ਉੱਤੇ ਸੁੱਟੀਆਂ ਨੇ। ਠੀਕ ਹੈ। ਔਰ ਜਿਹੜੇ ਸ਼ਾਮ ਹੋਣੀ ਹੈ ਤਰਪਾਲਾਂ ਨੀਚੇ ਲੈ ਆਉਣੀਆਂ ਨੇ। ਵੈਰੀ ਗੁੱਡ। ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਜਿਹੜਾ ਸ਼ੈੱਡ ਬਣਾਇਆ ਬਿਹਤਰੀਨ ਬਣਾਇਆ ਜਾਂ ਹੋਰ ਤਰ੍ਹਾਂ ਦਾ ਬਣਾਉਣਾ ਚਾਹੀਦਾ ਸੀ? ਨਹੀਂ, ਆਹ ਆਪਣੇ ਹਿਸਾਬ ਨਾਲ ਬਿਹਤਰੀਨ ਬਣਾਇਆ, ਆਪਣੇ ਮੋਲ ਨਾਲ। ਅੱਛਾ ਬਜ਼ੁਰਗੋ, ਇੱਕ ਮਸਲਾ ਦੱਸੋ, ਜਿਹੜੇ ਵੀ ਫਾਰਮ ਤੇ ਗਏ ਆ ਮੱਝਾਂ ਗੰਦੀਆਂ ਹੀ ਨਜ਼ਰ ਆਈਆਂ ਨੇ ਸਾਨੂੰ। ਇੱਕ ਬੰਦੇ ਨੇ ਕਿਹਾ ਰੋਜ਼ ਨਹਾਈਏ ਤੇ ਦੁੱਧ ਘਟਾ ਜਾਂਦੀਆਂ ਨੇ, ਤੁਸੀਂ ਕੀ ਕਹਿੰਦੇ ਹੋ? ਜੇ ਅਸੀਂ ਇਹ ਆਨੇ ਆ ਕਿ ਮੱਝ ਨੂੰ ਰੋਜ਼ਾਨਾ ਨਵਾਈਏ ਤਾਂ ਦੁੱਧ ਵਾਕੇ ਘਟਾਉਂਦੀ ਏ। ਅੱਛਾ। ਮੱਝ ਨੂੰ ਤੀਜੇ ਦਿਨ ਨਵਾ ਲਓ, 8 ਦਿਨ ਨਵਾ ਲਓ, ਮੱਝ ਦੁੱਧ ਨਹੀਂ ਘਟਾਉਣ ਲੱਗੀ। ਅੱਛਾ ਬਜ਼ੁਰਗੋ, ਫਿਰ ਸਾਡੇ ਫਾਰਮਰ ਜਿਹੜੇ ਰਵਾਇਤੀ ਫਾਰਮਰ ਨੇ ਮੱਝਾਂ ਦੀ ਸਫਾਈ ਦੇ ਇਲਾਵਾ ਫਾਰਮ ਦੀ ਸਫਾਈ ਦੇ ਜ਼ਿਆਦਾ ਫੋਕਸ ਨਹੀਂ ਕਰਦੇ। ਹਾਂਜੀ। ਤੁਸੀਂ ਸਫਾਈ ਦਾ ਅਮਲ ਕਿੰਜ ਕਰਦੇ ਹੋ? ਅਸੀਂ ਸਫਾਈ ਦਾ ਅਮਲ ਸਵੇਰ ਜਿਹੜੇ ਮਾਲ ਬਾਹਰ ਕੱਢਨੇ ਆ ਜੀ, ਉਸ ਵੇਲੇ ਵੀ ਸਫਾਈ ਕਰ ਦਿੰਦੇ ਆ। ਠੀਕ। ਤੇ ਜਿਹੜੇ ਸ਼ਾਮ ਨੂੰ ਇਹਨਾਂ ਨੂੰ ਪੱਠੇ ਖਵਾ ਕੇ ਕਰੀ ਬਾਹਰ ਬੈਠਣਾ, ਠੀਕ। ਫਿਰ ਸਫਾਈ ਕਰਕੇ ਤੇ ਫਿਰ ਅੰਦਰ ਇਹਨਾਂ ਨੂੰ ਬੈਠਣਾ। ਅੱਛਾ ਬਜ਼ੁਰਗੋ, ਬਾਹਰ ਕੱਚੀ ਜਗ੍ਹਾ ਤੇ ਕਿੰਨੀ ਦੇਰ ਬੰਦੇ ਹੋ? ਕੱਚੀ ਜਗ੍ਹਾ ਤੇ ਤਕਰੀਬਨ ਕੋਈ 7-8 ਘੰਟੇ ਰਹਿੰਦੀਆਂ ਨੇ, ਤੇ ਬਾਕੀ ਇੱਥੇ ਰਹਿੰਦੀਆਂ ਨੇ? ਬਾਕੀ ਇੱਥੇ ਰਹਿੰਦੀਆਂ। ਅੱਛਾ ਬਜ਼ੁਰਗੋ, ਅੱਜ ਤੱਕ 5 ਸਾਲਾਂ ਵਿੱਚ ਤੁਹਾਡੇ ਤਜਰਬੇ ਵਿੱਚ ਮੱਝਾਂ ਨੂੰ ਕਿਹੜੀਆਂ ਬਿਮਾਰੀਆਂ ਲੱਗੀਆਂ ਨੇ? ਮੱਝਾਂ ਨੂੰ ਜ਼ਿਆਦਾਤਰ ਸਾਡੇ ਇਸ ਇਲਾਕੇ 'ਚ ਮੋਖਰ ਦੀ ਬਿਮਾਰੀ ਆਈ ਹੈ। ਇਹ ਖਤਰਨਾਕ ਬਿਮਾਰੀ ਹੈ। ਹਾਂਜੀ। ਤੇ ਇਹਦੀ ਵੈਕਸੀਨੇਸ਼ਨ ਗਵਰਨਮੈਂਟ ਕਰਦੀ ਹੈ, ਤੁਸੀਂ ਕਰਵਾਉਂਦੇ ਹੋ? ਗਵਰਨਮੈਂਟ ਵੈਕਸੀਨ ਕਰਦੀ ਹੈ, ਪਰ ਉਹ ਬਰਾਏ ਨਾਮ। ਫਿਰ ਤੁਸੀਂ ਕੀ ਕਰਦੇ ਹੋ? ਅਸੀਂ ਫਿਰ ਇਹ ਕੰਮ ਕਰਨੇ ਆ ਕਿ ਅਸੀਂ ਕਿਸੇ ਅੱਛੇ ਜਿਹੇ ਡਾਕਟਰ ਨਾਲ ਮਸ਼ਵਰਾ ਕਰਕੇ ਜੀ ਤੋਂ ਵੈਕਸੀਨ ਖਰੀਦ ਕੇ ਲਿਆਉਂਦੇ ਆ। ਠੀਕ। ਉਹ ਲਿਆ ਕੇ ਤੇ ਫਿਰ ਇਹਨਾਂ ਮਾਲ ਨੂੰ ਆਪਣੇ ਨੂੰ ਲਾਉਂਦੇ ਆ। ਅੱਛਾ ਬਜ਼ੁਰਗੋ, ਮੱਝਾਂ ਨੂੰ ਖੁਰਾਕ ਦੇ ਵਿੱਚ ਕੀ ਪਾਉਂਦੇ ਹੋ? ਮੱਝਾਂ ਨੂੰ ਖੁਰਾਕ ਦੇ ਵਿੱਚ ਅਮੂਮਨ ਪਰਾਲੀ ਹੈ, ਠੀਕ। ਟਲ ਹੈ, ਠੀਕ। ਇਹ ਹੀ ਪਾਉਂਦੇ ਆ। ਤੇ ਖਲ ਵੰਡਾ ਵੀ ਤੇ ਪਾਉਂਦੇ ਹੋ? ਖਾਲ ਵੰਡਾ ਵੀ ਪਾਉਂਦੇ ਆ ਚੋਣ ਦੇ ਟਾਈਮ। ਕਿਹੜਾ ਖਲ ਤੇ ਕਿਹੜਾ ਵੰਡਾ? ਖਾਲ ਚੌਖਰ ਹੈ, ਠੀਕ। ਤੇ ਉਹ ਦੂਜਾ ਨੂਦੀ ਵੰਡਾ ਹੈ, ਠੀਕ ਹੈ। ਉਧਰੋਂ ਆਸਟ੍ਰੇਲੀਅਨ ਵੰਡਾ ਹੈ, ਠੀਕ ਹੈ। ਇਹ ਸਾਰੇ ਰਲਾ ਕੇ ਥੋੜਾ ਪਾਉਂਦੇ ਆ। ਤੇ ਕਦੇ ਹਿਸਾਬ ਕੱਢਿਆ ਜੇ ਕਿ ਇੱਕ ਮੱਝ ਤੇ ਤੁਹਾਡਾ ਰੋਜ਼ ਦਾ ਕਿੰਨਾ ਖਰਚਾ ਆ ਜਾਂਦਾ ਹੈ? ਇਹ ਤਕਰੀਬਨ 200-300 ਖਰਚਾ ਆ ਜਾਂਦਾ। 200 ਤੋਂ 300 ਰੁਪਈਆ ਖਰਚਾ ਆ ਜਾਂਦਾ ਹੈ। ਹਾਂਜੀ। ਅੱਛਾ ਬਜ਼ੁਰਗੋ, ਹੁਣ ਇਹ ਵੀ ਦੱਸੋ ਕਿ ਮੁਲਾਜ਼ਮ ਕਿੰਨੇ ਰੱਖੇ ਜੇ? ਮੁਲਾਜ਼ਮ ਆਹ ਕੋਈ ਵੀ ਨਹੀਂ ਰੱਖਿਆ, ਆਪ ਹੀ ਮੁਲਾਜ਼ਮ ਹੋ? ਆਪ ਹੀ ਮੁਲਾਜ਼ਮ। ਅੱਛਾ, ਇਹ ਮੱਝਾਂ ਨੂੰ ਫਿਰ ਕਿੰਨੇ ਘਰ ਦੇ ਅਫਰਾਦ ਡੀਲ ਕਰਦੇ ਪਏ ਹੋ? ਦੋ ਬੰਦੇ ਕਾਫੀ ਨੇ ਜੀ। ਠੀਕ ਹੈ। ਅੱਛਾ, ਇਹ ਵੀ ਦੱਸੋ ਕਿ ਮੱਝਾਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਚਰਾਈ ਤੇ ਵੀ ਲੈ ਕੇ ਜਾਂਦੇ ਹੋ ਕਿ ਜਾਂ ਫਾਰਮ ਤੇ ਰਹਿੰਦੀਆਂ ਨੇ? ਫਾਰਮ ਤੇ ਰਹਿੰਦੀਆਂ, ਕੋਈ ਚਰਾਈ ਤੇ ਨਹੀਂ ਖੜਦੀ। ਠੀਕ। ਅੱਛਾ, ਹੁਣ ਇਹ ਵੀ ਦੱਸੋ ਕਿ ਮੱਝਾਂ ਦੀ ਸਫਾਈ ਸੁਥਰਾਈ ਦਾ ਅਮਲ, ਖੁਰਲੀ ਦੀ ਸਫਾਈ, ਪਾਣੀ ਦੀ ਸਫਾਈ, ਇਹ ਸਾਰੀਆਂ ਚੀਜ਼ਾਂ, ਇਹਨਾਂ ਨੂੰ ਗਰਮੀਆਂ ਦੇ ਵਿੱਚ ਪਾਣੀ ਦਾ ਇੰਤਜ਼ਾਮ ਬੜਾ ਜ਼ਰੂਰੀ ਹੈ। ਇਹਨਾਂ ਵਾਸਤੇ ਪਾਣੀ ਦਾ ਇੰਤਜ਼ਾਮ ਕੀਜੇ, ਪੱਠਿਆਂ ਦਾ ਇੰਤਜ਼ਾਮ ਤੇ ਹੀ ਵੇਖਿਆ? ਪੱਠਿਆਂ ਦਾ ਇੰਤਜ਼ਾਮ ਹੈ, ਨਾਲ ਮੋਟਰ ਲੱਗੀ ਹੈ। ਠੀਕ। ਹਾਂਜੀ, ਛੱਡ ਦੇ। ਠੀਕ। ਜਿਸ ਵੇਲੇ ਜ਼ਿਆਦਾ ਗਰਮੀ ਹੋਵੇ, ਦੋ ਮੱਝਾਂ ਫੜਨੀਆਂ ਨੇ ਤੇ ਕੁੰਡਿਆਂ ਨਾਲ ਬੰਨ੍ਹਣੀਆਂ ਨੇ, ਠੀਕ। ਤਾਂ ਉਹਨਾਂ ਨੂੰ ਨਵਾਈ ਜਾਣਾ। ਠੀਕ। ਅੱਛਾ ਬਜ਼ੁਰਗੋ, ਇਹ ਮੱਝਾਂ ਵਾਸਤੇ ਚਾਰਾ ਕਿੰਨੀ ਜ਼ਮੀਨ ਤੇ ਪਾਉਂਦੇ ਹੋ? ਇਹਨਾਂ ਵਾਸਤੇ ਕੋਈ 4 ਏਕੜ ਜ਼ਮੀਨ ਜਿਹੜੀ ਹੈ ਨਾ, ਉਹ ਚਾਰੇ ਵਾਸਤੇ ਕਾਫੀ ਹੈ। ਕਾਫੀ ਹੈ। ਤੇ ਤੂੜੀ ਪੂਰੇ ਸਾਲ ਵਾਸਤੇ ਕਿੰਨੀ ਕੁ ਸੰਭਾਲ ਲੈਂਦੇ ਹੋ? ਤਕਰੀਬਨ ਕੋਈ 200-300 ਮਣ। 200। ਅੱਛਾ ਬਜ਼ੁਰਗੋ, ਤੁਸੀਂ ਕਹਿੰਦੇ ਪਏ ਕਿ ਤੁਹਾਡੇ ਕੋਲ 2 ਜਾਨਵਰ ਸੇਲ ਵਾਸਤੇ ਮੌਜੂਦ ਨੇ ਜੀ। ਤੁਸੀਂ ਸਾਨੂੰ ਦੱਸ ਸਕਦੇ ਹੋ ਕਿ 2 ਜਾਨਵਰ ਕਿਹੜੇ ਨੇ, ਉਹਨਾਂ ਦੀ ਕੀਮਤ ਕੀ ਹੈ? ਜੀ, ਉਹ ਵੱਜੇ ਨੇ 2 ਜਾਨਵਰ। ਚਲੋ ਉਹਨਾਂ ਕੋਲ ਲੈ ਕੇ ਚਲੋ, ਸਾਨੂੰ ਤੇ ਦੱਸੋ। ਇਹਨਾਂ ਕੋਲ ਜੀ 2 ਇਹ ਮੱਝਾਂ ਨੇ, ਤੇ ਇਹ ਕਹਿ ਰਹੇ ਸੀ ਅਸੀਂ ਸੇਲ ਕਰਨਾ ਚਾਹੁੰਦੇ ਹਾਂ। ਅੱਛਾ ਬਜ਼ੁਰਗੋ, ਇਹ ਮੱਝ ਦਾ ਕਿੰਨਵਾਂ ਸੂਆ ਜੇ? ਇਹ ਪਹਿਲੇ ਸੂਏ ਦੇ। ਪਹਿਲਾ ਸੂਣਾ ਜੇ? ਨਹੀਂ, ਪਹਿਲੇ ਸੂਏ ਸੂਈ ਹੈ। ਉਹ ਦੂਸਰਾ ਕੋ ਸੂਣਾ? ਦੂਸਰਾ ਸੂਣਾ। 2 ਮਹੀਨੇ ਹੋ ਗਏ ਨੇ ਗੱਭਣ ਨੂੰ। 2 ਮਹੀਨੇ ਹੋ ਗਏ ਨੇ ਗੱਭਣ ਨੂੰ। ਪਿੱਛੇ ਕੀ ਜੇ? ਕੋਈ ਸ਼ੈ ਨਹੀਂ ਪਿੱਛੇ। ਕਿਉਂ? ਬੱਚਾ ਕਿੱਥੇ ਆਦਾ? ਬੱਚਾ ਕੋਈ ਨਹੀਂ ਇਹਦਾ, ਜ਼ਾਇਆ ਹੋ ਗਿਆ ਸੀ। ਅੱਛਾ, ਦੁੱਧ ਦਿਨ ਕਿੰਨਾ ਦਿੱਤਾ ਹੈ? ਦੁੱਧ ਦਿੰਦੀ ਰਹੀ ਹੈ 12-14 ਸੇਰ। ਠੀਕ ਹੈ। ਇਹਦਾ ਕੀ ਮੰਗਦੇ ਹੋ? ਇਹਦਾ ਮੰਗਣਾ 1,20,000। 1,20,000। ਤੇ ਦੂਸਰੀ ਮੱਝ ਭਾਵ ਸਾਨੂੰ ਜੀ, ਇਹ ਦੂਸਰੀ ਮੱਝ ਜੇ। ਅੱਛਾ ਬਜ਼ੁਰਗੋ, ਮੱਝਾਂ ਤੇ ਤੁਹਾਡੀਆਂ ਮਾੜੀਆਂ ਸਾਨੂੰ ਲੱਗਦੀਆਂ ਪਈਆਂ ਨੇ, ਤੁਸੀਂ ਮਾਸ਼ਾਅੱਲਾ ਠੀਕ ਹੋ, ਲੇਕਿਨ ਮੱਝਾਂ ਮਾੜੀਆਂ ਨੇ। ਇਹ ਕਿੰਨਵਾਂ ਸੂਆ ਜੇ? ਇਹ ਵੀ ਪਹਿਲੇ ਸੂਏ ਜੇ। ਇਹਨੇ ਦੁੱਧ ਕਿੰਨਾ ਦਿੱਤਾ ਸੀ? ਇਹਨੇ ਦੁੱਧ ਦਿੰਦੀ ਰਹੀ ਹੈ 14-15 ਕਿਲੋ। ਹੁਣ ਕਿੰਨੀ ਦੇਰ ਦੀ ਗੱਭਣ ਜੇ? ਇਹ ਕਿੰਨਾ ਕੁ ਮਹੀਨਿਆਂ ਦੀ ਗੱਭਣ ਹੈ। ਤੇ ਇਹਦਾ ਕੀ ਪਿਆਰ ਮੁਹੱਬਤ ਜੇ? ਇਹਦਾ 1,30,000। 1,30,000। ਹਾਂਜੀ। ਅੱਛਾ ਬਜ਼ੁਰਗੋ, ਹੁਣ ਬੜੀ ਜ਼ਿੰਮੇਵਾਰੀ ਨਾਲ ਤੁਸੀਂ ਐਂਡ ਤੇ ਮਸ਼ਵਰਾ ਦਿਓ ਕਿ ਜਿਹੜੇ ਤੁਹਾਡੇ ਬੇਟੇ, ਬੱਚੇ, ਵੀਰ, ਦੋਸਤ, ਦੁਨੀਆ ਤੋਂ ਲੋਕ ਤੁਹਾਨੂੰ ਵੇਖਦੇ ਪਏ ਨੇ ਜੀ, ਉਹ ਮੱਝਾਂ ਦਾ ਕਾਰੋਬਾਰ ਕਰਨਾ ਚਾਹੁੰਦੇ ਨੇ, ਤੁਸੀਂ ਉਹਨਾਂ ਨੂੰ ਮਸ਼ਵਰਾ ਕੀ ਦੇਣਾ ਪਸੰਦ ਕਰੋਗੇ? ਅਸੀਂ ਆਖਾਂਗੇ ਕਿ ਚੁੱਪ ਕਰਕੇ ਨਾ ਜੀ ਖਾਂਗੜੀਆਂ ਮੱਝਾਂ ਰੱਖੋ ਜੀ, ਉਹਨਾਂ ਨੂੰ ਆਰਾਮ ਸਕੂਨ ਨਾਲ ਚੋਵੋ ਜੀ। ਹਾਂਜੀ, ਠੀਕ। ਉਹ ਜਿਸ ਵੇਲੇ ਵਾਨੂੰ ਦੀਆਂ ਤੇ ਡਬਲ ਪੈਸੇ ਕਰਨ ਦੀ। ਵੈਰੀ ਗੁੱਡ। ਮਤਲਬ ਖਾਂਗੜ ਮੱਝਾਂ ਸਸਤੀਆਂ ਲੱਭਣਗੀਆਂ ਤੇ ਅੱਗੋਂ ਪ੍ਰੈਗਨੈਂਟ ਹੋ ਕੇ ਦੁੱਧ ਵੀ ਜ਼ਿਆਦਾ ਦੇਣਗੀਆਂ ਤੇ ਵਿਕਣਗੀਆਂ ਵੀ ਚੰਗੀਆਂ। ਵਿਕਣਗੀਆਂ ਵੀ। ਬਜ਼ੁਰਗੋ, ਯਕੀਨ ਕਰੋ, ਬੜੀਆਂ ਸੋਹਣੀਆਂ ਗੱਲਾਂ ਕੀਤੀਆਂ ਨੇ, ਤੁਹਾਡੀ ਬਹੁਤ ਸਾਰੀ ਮਿਹਰਬਾਨੀ।
ਥੈਂਕ ਯੂ।